ਫਿਰ ਦੇਖਿਆ ਕਰ। ਐਂ ਕਿਸੇ ਦਾ ਗੁੱਟਦੇ ਨੂੰ ਝਾੜੂ ਖੁੱਲ੍ਹ ਜੇ ਬਾਈ ਚਾਂਸ ਉਹਨਾਂ ਜਿਹੜਾ ਸਾਰਾ ਕਰਕੇ ਰੱਖਦੇ ਜੇ ਅਗਲੇ ਦਿਨ ਨੂੰ ਨੀਲਾ ਲਵਾਂਗੇ ਕਹਿੰਦੇ ਹਾਂ ਐ ਕਰਦੇ ਐਵੇਂ ਚੀਜ਼ ਰੱਖਿਆ ਤਾਂ ਘਰੋਂ ਨਿਕਲੋ ਰਿਸ਼ਤੇਦਾਰ ਲੈਣਾ ਹੈ ਉਹ ਤੁਹਾਨੂੰ ਰਿਸ਼ਤੇਦਾਰ ਲਾ ਪਾ ਕੇ ਦੂਏ ਜਿਹੜੀ ਗੱਲਾਂ ਬਾਤ ਨਹੀਂ ਆਂਦਾ ਉਹ ਕਰੋ ਇਹ ਰਿਸ਼ਤੇ ਨੂੰ ਐ ਮਿਲੂਗਾ ਜਿਵੇਂ ਮੌਤ ਮਿਲਦਾ ਕਿਤੇ ਮਿਲ ਜਾਵੇ। Tidak benar.